ਜਿੱਦਾਂ ਆਪਾਂ ਦੇਖਿਆ ਕਿ ਚੱਕਰਦਾਰ ਤਿਹਾਈ ਉਹ ਹੁੰਦੀ ਆ ਜਿਹਦੇ ਇੱਕ ਪੱਲੇ ਦੇ ਵਿੱਚ ਵੀ ਤਿਹਾਈ ਹੋਵੇ। ਤੇ ਹੁਣ ਫਰਮੈਸ਼ੀ ਚੱਕਰਦਾਰ ਚੀਜ਼ ਕੀ ਆ? ਫਰਮੈਸ਼ੀ ਚੱਕਰਦਾਰ ਉਹਨੂੰ ਕਹਿੰਦੇ ਆ ਜਿਹਦੇ ਜਿਹੜੀ ਪੱਲੇ ਦੇ ਵਿੱਚ ਤਿਹਾਈ ਆ ਉਹ ਜਦੋਂ ਪਹਿਲੀ ਵਾਰੀ ਵੱਜਦੀ ਆ ਤਾਂ ਉਹਦੇ ਪਹਿਲੇ ਪੱਲੇ ਦਾ ਧਾ ਸਮ ਤੇ ਆਵੇ। ਜਦੋਂ ਦੂਜੀ ਵਾਰੀ ਵੱਜਦੀ ਤਾਂ ਦੂਜੇ ਪੱਲੇ ਦਾ ਧਾ ਸਮ ਤੇ ਆਵੇ। ਜਦੋਂ ਤੀਜੀ ਵਾਰੀ ਵੱਜਦੀ ਤਾਂ ਤੀਜੇ ਪੱਲੇ ਦਾ ਧਾ ਸਮ ਤੇ ਆਵੇ। ਤੇ ਇਹਨੂੰ ਬੜਾ ਸੈੱਟ ਕਰਨਾ ਮੁਸ਼ਕਲ ਹੋ ਜਾਂਦਾ। ਤੇ ਇਹਦਾ ਪੱਕਾ ਜਿਹੜਾ ਹੈ ਆਪਣਾ ਗਣਿਤ ਉਹ ਨਹੀਂ ਲੱਭਦਾ। ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਇੱਕ ਦੋ ਕਿਤਾਬਾਂ ਦੇ ਵਿੱਚ ਜ਼ਿਕਰ ਵੀ ਆਇਆ, ਉਹ ਵੀ ਵੱਖ-ਵੱਖ ਮਾਤਰਾਵਾਂ ਟਰਾਈ ਕਰਕੇ ਦੇਖਿਆ ਜਾਂਦਾ ਕਿ ਕਿੰਨੀਆਂ ਮਾਤਰਾਵਾਂ ਆਉਂਦੀਆਂ। ਪਰ ਆਪਾਂ ਉਸ ਗੱਲ ਨੂੰ ਛੱਡ ਦੇਣਾ। ਆਪਾਂ ਤੁਹਾਨੂੰ ਬਹੁਤ ਹੀ ਵਧੀਆ ਸੌਖਾ ਤਰੀਕਾ ਦੱਸ ਦੇਣਾ ਜਿਹਦੇ ਨਾਲ ਇੱਕੋ ਹੀ ਤੁਹਾਡੇ ਕੋਲ ਉੱਤਰ ਆਊਗਾ ਤੇ ਉਨੀਆਂ ਮਾਤਰਾ ਦਾ ਹੀ ਪੱਲਾ ਬਣਨਾ ਤੇ ਉਨੀਆਂ ਮਾਤਰਾ ਦੀ ਹੀ ਪੱਲੇ ਦੇ ਵਿੱਚ ਤਿਹਾਈ ਬਣਨੀ ਆ। ਹੁਣ ਆਪਾਂ ਦੇਖਦੇ ਹਾਂ, ਪਹਿਲਾਂ ਸਿੰਪਲ ਲੈਂਦੇ ਹਾਂ। ਜੇ 3 ਤਾਲ ਦੀ ਆਪਾਂ 5 ਬਰਤਨਾਂ ਦੇ ਵਿੱਚ ਫਰਮੈਸ਼ੀ ਚੱਕਰਦਾਰ ਬਣਾਉਣੀ ਹੋਵੇ, ਇਹ ਜ਼ਰੂਰੀ ਨਹੀਂ ਹੈ ਕਿ ਜਿਹੜੀ ਫਰਮੈਸ਼ੀ ਚੱਕਰਦਾਰ ਆ ਉਹਨੇ 5 ਬਰਤਨਾਂ 'ਚ ਹੀ ਆਉਣਾ। ਉਹ ਹੋਰ ਵੀ ਕਈ ਤਰੀਕਿਆਂ ਨਾਲ ਆ ਸਕਦੀ ਆ, ਪਰ ਉਹਦੇ ਲਈ ਘੱਟੋ ਘੱਟ 3 ਬਰਤਨ ਜ਼ਰੂਰ ਚਾਹੀਦੇ ਆ। ਕਿਉਂਕਿ ਤੁਸੀਂ ਆਪ ਹੀ ਸੋਚੋ ਕਿ ਪਹਿਲੀ ਵਾਰੀ ਪਹਿਲੇ ਪੱਲੇ ਦਾ ਧਾ ਸਮ ਤੇ ਆਉਣਾ, ਸੋ 17 ਤੇ ਆ ਜਾਊਗਾ। ਦੂਜੀ ਵਾਰੀ ਦੂਜੇ ਪੱਲੇ ਦਾ ਧਾ ਸਮ ਤੇ ਆਉਣਾ, ਸੋ ਉਹ ਜਾ ਕੇ ਕਹਾਂ 33 ਤੇ ਹੀ ਆਊਗਾ। ਉਹ ਤੋਂ ਬਾਅਦ ਤੀਜੇ ਪੱਲੇ ਦਾ ਧਾ ਸਮ ਤੇ ਆਉਣਾ ਤੇ ਉਹ ਫਿਰ ਜਾ ਕੇ 49 ਤੇ ਆਊਗਾ। ਤੇ ਜਾਨੂੰ 16 ਤੇ 48 ਤੱਕ 49, 3 ਬਰਤਨ ਲੰਘ ਹੈ। ਸੋ 3 ਜ਼ਰੂਰ ਚਾਹੀਦੇ, ਪਰ ਆਪਾਂ 5 ਤੋਂ ਸ਼ੁਰੂ ਕਰਦੇ ਹਾਂ। ਜੇ 5 ਬਰਤਨਾਂ ਦੇ ਵਿੱਚ ਫਰਮੈਸ਼ੀ ਚੱਕਰਦਾਰ ਬਣਾਉਣੀ ਹੋਵੇ ਤਾਂ ਕੀ ਬਣ ਗਿਆ? ਪਹਿਲਾਂ ਚੱਕਰਦਾਰ ਦਾ ਫਾਰਮੂਲਾ ਕੀ ਸੀ ਪਹਿਲਾਂ ਉਹ ਦੇਖੋ। ਉਹ ਸੀਗੀ ਕਿ 16 ਗੁਣਾ 5 ਜਮਾ 1/3। ਸੋ ਸਾਡੇ ਕੋਲ 16 5 80 ਤਾਂ 81/3 ਬਣ ਕੇ ਤੇ 27 ਮਾਤਰਾ ਦਾ ਸਾਡੇ ਕੋਲ ਪੱਲਾ ਚਾਹੀਦਾ ਤੇ ਸਾਡੀ ਉਹਦੇ ਨਾਲ ਚੱਕਰਦਾਰ ਬਣ ਜਾਣੀ ਆ। ਇਹ ਹੁਣ ਸਾਨੂੰ ਪਤਾ ਲੱਗ ਗਿਆ ਕਿ ਅਸੀਂ 27 ਮਾਤਰਾ ਦਾ ਕੋਈ ਵੀ ਪੱਲਾ ਬਣਾ ਲਈਏ ਤੇ ਉਹਨ ਜਦ ਉਸ ਪੱਲੇ ਦੇ ਵਿੱਚ ਵੀ ਤਿਹਾਈ ਹੋਵੇ, ਉਹ ਜਾਣੀ ਕਿ ਹੋਵੇ ਮੁਖੜਾ ਜਮਾ ਤਿਹਾਈ 27 ਮਾਤਰਾ 'ਚ ਹੋ ਜਾਵੇ। ਤੇ ਜੇ ਅਸੀਂ ਇੱਦਾਂ ਉਹਨੂੰ 3 ਵਾਰੀ ਵਜਾਤਾ ਤੇ ਉਹ ਸਾਡੀ ਚੱਕਰਦਾਰ ਬਣ ਗਈ। ਪਰ ਹੁਣ ਅਸੀਂ ਕੀ ਚਾਹੁੰਦੇ ਹਾਂ? ਅਸੀਂ ਚਾਹੁੰਦੇ ਹਾਂ ਕਿ ਜਦੋਂ ਉਹਦਾ ਪਹਿਲਾ ਪੱਲਾ ਵੱਜਦਾ ਉਸ ਤਿਹਾਈ ਦਾ ਤਾਂ ਉਹ ਸਮ ਤੇ ਆ ਜਾਵੇ। ਤੇ ਜਦੋਂ ਦੂਜੀ ਵਾਰੀ ਦੂਜਾ ਪੱਲਾ ਵੱਜਦਾ ਉਹਦਾ ਧਾ ਸਮ ਤੇ ਆ ਜਾਵੇ। ਜਦੋਂ ਤੀਜੀ ਵਾਰੀ ਵੱਜਦਾ ਤਾਂ ਉਹ ਪੂਰਾ 81 ਤੇ ਆ ਜਾਵੇ। ਸੋ ਹੁਣ ਇਹ ਦੇਖੋ ਕਿ 27 ਮਾਤਰਾ ਦਾ ਸਾਡੇ ਕੋਲ ਪੱਲਾ, ਹਾਲੇ 3 ਤਾਲ ਦਾ ਦੂਜਾ ਬਰਤਨ ਤਾਂ ਮੁੱਕਾ ਨਹੀਂ। ਪਹਿਲਾ ਬਰਤਨ 17 ਤੇ ਮੁੱਕ ਗਿਆ, ਦੂਜੇ ਨੇ ਜਾ ਕੇ 33 ਤੇ ਮੁੱਕਣਾ ਤੇ 27 ਤੇ ਜਾ ਕੇ ਸਾਡਾ ਜਿਹੜਾ ਪੱਲਾ ਮੁੱਕ ਗਿਆ। ਇਹਦਾ ਮਤਲਬ ਜਿਹੜਾ ਪਹਿਲਾ ਧਾ ਆ ਉਹਨੇ 17 ਤੇ ਹੀ ਆਉਣਾ। ਪਹਿਲੇ ਪੱਲੇ ਦਾ ਜਿਹੜਾ ਧਾ ਆ ਪਹਿਲੇ ਪੱਲੇ ਨੇ 17 ਤੇ ਜਾ ਕੇ ਮੁੱਕਣਾ। ਤੇ ਸਾਡੀ ਤਿਹਾਈ ਦਾ ਫਾਰਮੂਲਾ ਕੀ ਆ? ਮੁਖੜਾ ਜਮਾ ਪੱਲਾ ਜਮਾ ਪੱਲਾ ਜਮਾ ਪੱਲਾ। ਸੋ ਮੁਖੜਾ ਜਮਾ ਪੱਲਾ 17 ਤੇ ਮੁੱਕ ਗਏ ਤੇ ਹੁਣ 27 ਤੱਕ ਸਾਡੇ ਕੋਲ ਕੀ ਰਹਿ ਗਿਆ? 2 ਪੱਲੇ। 2 ਪੱਲੇ ਰਹਿ ਗਏ। 17 ਤੋਂ ਲੈ ਕੇ 27 ਤੱਕ 2 ਪੱਲੇ ਬਚਣੇ ਆ। ਬੜੀ ਸਿੰਪਲ ਗੱਲ ਆ। ਉਹਨਾਂ 2 ਪੱਲਿਆਂ ਦੀ ਲੰਬਾਈ ਕਿੰਨੀ ਹੋ ਗਈ? 27 ਮਾਈਨਸ 17 10 ਤੇ 19 'ਚ 2 ਪੱਲੇ ਬਚਣੇ। ਇਹਦਾ ਮਤਲਬ ਇੱਕ ਪੱਲਾ ਕਿੱਡਾ ਹੋ ਗਿਆ? 27। ਉਹ ਜਿਹੜੇ 10 ਆ ਉਹਨਾਂ ਨੂੰ 2 ਤੇ ਵੰਡ ਦਿਓ, ਇਹਦਾ ਮਤਲਬ 5। ਸੋ ਇੱਕ ਪੱਲਾ ਸਾਡਾ 5 ਦਾ ਚਾਹੀਦਾ। ਸੋ ਹੁਣ ਸਾਨੂੰ ਪਤਾ ਵੀ ਅਸੀਂ 3 ਪੱਲੇ ਵਜਾਣੇ ਤਿਹਾਈ ਦੇ ਵਿੱਚ। 5 ਤੇ 15 ਟੋਟਲ ਸਾਨੂੰ ਕਿੰਨੀਆਂ ਮਾਤਰਾ ਚਾਹੀਦੀਆਂ? 27। 27 ਚੋਂ 15 ਘਟਾ ਦਿਓ ਤੇ ਬਾਕੀ ਰਹਿ ਗਈਆਂ 12। ਇਹਦਾ ਮਤਲਬ ਸਾਨੂੰ ਇੱਥੇ ਕੀ ਬਣਨਾ? 12 ਮਾਤਰਾ ਦਾ ਮੁਖੜਾ ਚਾਹੀਦਾ, 5 ਮਾਤਰਾ ਦਾ ਪੱਲਾ ਚਾਹੀਦਾ। 12 ਜਮਾ 15 27 ਤੇ ਸਾਡੀ ਫਰਮੈਸ਼ੀ ਚੱਕਰਦਾਰ ਆ ਗਈ। ਤੇ ਇਹ ਬੜਾ ਇੰਨਾ ਸੌਖਾ ਕੰਮ ਆ। ਹੁਣ ਮੰਨ ਲਓ ਕੋਈ ਕਹਿ ਰਿਹਾ ਕਿ ਤੁਸੀਂ ਜੀ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ 7ਵੀਂ ਮਾਤਰਾ ਤੋਂ ਚੁੱਕ ਕੇ 3 ਤਾਲ ਦੀ ਫਰਮੈਸ਼ੀ ਚੱਕਰਦਾਰ ਬਣਾਓ। ਹੁਣ ਮੰਨ ਲਓ ਅਸੀਂ 7ਵੀਂ ਮਾਤਰਾ ਤੋਂ ਚੱਕਣੀ। ਇਹ ਵੀ ਬੜਾ ਸੌਖਾ ਕੰਮ ਆ, ਕੋਈ ਐਡੀ ਗੱਲ ਨਹੀਂ ਹੈ। ਪਹਿਲਾਂ ਮਾੜਾ ਜਿਹਾ ਮੁਸ਼ਕਲ ਲੱਗਦਾ। ਉਹੀ ਕੰਮ ਫੇਰ ਕਰਨਾ ਜਿੱਦਾਂ ਆਪਾਂ ਪਹਿਲਾਂ 19 ਮਾਤਰਾਵਾਂ ਘਟਾਈਆਂ ਸੀਆਂ। ਹੁਣ ਆਪਾਂ ਨਵੇਂ ਫਾਰਮੂਲੇ 'ਚ 19 ਮਾਤਰਾਵਾਂ ਘਟਾ ਲੈਣੀਆਂ। ਹੁਣ ਮੰਨ ਲਓ ਆਪਣਾ ਉਹੀ ਫੇਰ ਦੇਖੋ 16 ਗੁਣਾ 5 ਕਿਉਂਕਿ ਆਪਾਂ 5 ਬਰਤਨਾਂ 'ਚ ਲੈਣੀ ਆ ਜਮਾ 1। ਉਹਦੇ ਵਿੱਚੋਂ -6 ਕਰ ਦਿਓ ਕਿਉਂਕਿ ਆਪਾਂ ਇਹਨੂੰ 7ਵੀਂ ਮਾਤਰਾ ਤੋਂ ਚੁੱਕਣਾ। ਇਹਦਾ ਮਤਲਬ ਆਪਾਂ 6 ਇਹਦੇ ਵਿੱਚ ਛੱਡਣੇ ਆ। ਜਦੋਂ ਆਪਾਂ 81 ਚੋਂ 6 ਕੱਢੇ ਤੇ ਬਾਕੀ ਰਹਿ ਗਿਆ ਸਾਡੇ ਕੋਲ 75। ਉਹਨਾਂ 75/3 ਕੀਤਾ ਤੇ ਇਹਦਾ ਮਤਲਬ ਸਾਡਾ 25 ਮਾਤਰਾ ਦਾ ਪੱਲਾ ਬਣਨਾ। ਹੁਣ ਪਹਿਲਾਂ ਤਾਂ ਸਾਨੂੰ ਬੜਾ ਸੌਖਾ ਕੰਮ ਲੱਗਦਾ ਵੀ ਉਹ 25 ਮਾਤਰਾ ਦਾ ਸਾਡਾ ਪੱਲਾ ਬਣਨਾ, 17 ਤੇ ਪਹਿਲਾਂ ਸਮ ਆ ਜਾਣ ਤੇ ਹੁਣ ਉਹ ਦੇਖ ਲਾ 25 ਤੱਕ ਕਿੱਦਾਂ 2 ਪੱਲੇ। ਇੱਦਾਂ ਨਹੀਂ ਇਹ ਵੱਜਣਾ। ਇੱਥੇ ਧਿਆਨ ਦੇਣ ਜੋ ਗੱਲ ਆ ਕਿ ਜਦੋਂ ਆਪਾਂ ਸਮ ਤੋਂ ਸਮ ਵਜਾਈ ਸੀ
ਤਾਂ ਸਾਡਾ 27 ਮਾਤਰਾ ਦਾ ਪੱਲਾ ਸੀ ਪੰਜਾਂ ਬਰਤਨਾਂ ਵਾਲਾ, ਤੇ ਉਹ 27 ਤੇ ਜਾ ਕੇ ਪੱਲਾ ਮੁੱਕ ਗਿਆ। ਪਰ ਹੁਣ ਇਸ ਪੱਲੇ ਨੇ 25 ਮਾਤਰਾ ਤੇ ਨਹੀਂ ਮੁੱਕਣਾ। ਆਪਾਂ 6 ਮਾਤਰਾ ਪਹਿਲਾਂ ਛੱਡੀਆਂ ਆ। ਜਦੋਂ ਆਪਾਂ 6 ਮਾਤਰਾ ਛੱਡੀਆਂ ਉਹ ਤੋਂ ਬਾਅਦ 25 ਮਾਤਰਾ ਹੋਰ ਵਜਾਈਆਂ, ਇਹਨੇ 31 ਮਾਤਰਾ ਤੇ ਜਾ ਕੇ ਮੁੱਕਣਾ। ਬਸ ਇੰਨੀ ਗੱਲ ਦਾ ਹੀ ਭੇਦ ਆ। ਉਹ 25 ਦਾ ਚੱਕਰ ਨਹੀਂ ਹੈ, 31 ਦਾ ਚੱਕਰ ਹੈ। ਜਿੱਥੋਂ ਤੱਕ ਮੈਥ ਸੰਬੰਧਿਤ ਆ ਉਹਦੇ ਲਈ ਇਹ 31 ਮਾਤਰਾ ਤੇ ਮੁੱਕ ਰਿਹਾ, ਪੱਲਾ ਭਾਵੇਂ 25 ਦਾ ਹੋਵੇ। ਸੋ ਹੁਣ ਆਪਾਂ ਕੀ ਕਰਨਾ ਕਿ ਹੁਣ ਆਪਾਂ ਇਹ ਨਹੀਂ ਯਾਦ ਰੱਖਣਾ ਕਿ 31 ਆ ਕਿ ਕਿੰਨੇ, ਆਪਾਂ ਇਹ ਰੱਖਣਾ ਕਿ ਜਿੰਨਾ ਵੀ ਸਾਡਾ ਪੱਲੇ ਦਾ ਜੋੜ ਆ ਗਿਆ, ਮੰਨ ਲਓ ਸਾਡਾ ਇੱਥੇ ਆ ਗਿਆ ਕਿ 75/3 25 ਦਾ ਪੱਲਾ ਹੈ, ਤੇ ਹੁਣ ਆਪਾਂ ਨੂੰ ਇਹ ਦੇਖਣ ਲਈ ਕਿ ਸਾਡੀ ਤਿਹਾਈ ਕਿੱਦਾਂ ਬਣੂਗੀ, ਇੱਕ ਵਾਰੀ ਜਿਹੜੀਆਂ ਮਾਤਰਾਵਾਂ ਛੱਡੀਆਂ ਉਹ ਫਿਰ ਪੱਲੇ 'ਚ ਜਮ੍ਹਾਂ ਕਰ ਲਓ। ਹੁਣ ਅਸੀਂ 6 ਮਾਤਰਾ ਛੱਡਣੀਆਂ ਸੀਗੀਆਂ, 25 ਜਮ੍ਹਾਂ 6 ਉਹ 'ਚ ਕਰ ਲਓ, 25 ਦਾ 6 31 ਹੋ ਗਿਆ। ਹੁਣ ਸਾਨੂੰ ਪਤਾ ਕਿ ਪਹਿਲਾ ਸਮ ਸਾਡਾ 17 ਤੇ ਆਉਣਾ, ਉਹਨੂੰ ਉਹਦੇ ਵਿੱਚੋਂ ਘਟਾ ਦਿਓ ਜਿੱਦਾਂ ਆਪਾਂ 27 ਚੋਂ ਪਹਿਲਾਂ ਕੱਟੇ ਸੀ। ਹੁਣ 27 ਚੋਂ 17 ਕੱਢੀ ਸਾਡਾ 10 ਆਇਆ ਸੀ। ਹੁਣ ਜੇ 31 ਚੋਂ ਆਪਾਂ 17 ਕੱਢਦੇ ਤਾਂ ਸਾਡਾ 14 ਆ ਗਿਆ, ਤੇ 14/2 ਇਹਦਾ ਮਤਲਬ 7 ਮਾਤਰਾ ਦਾ ਸਾਡਾ ਪੱਲਾ ਚਾਹੀਦਾ। ਹੁਣ ਜਿਹੜਾ 7 ਮਾਤਰਾ ਦਾ ਸਾਡਾ ਪੱਲਾ ਆ ਤੇ 3 ਵਾਰੀ ਪੱਲਾ ਵੱਜਣਾ ਤੇ ਉਹਨੇ 21 ਮਾਤਰਾਵਾਂ ਖਾ ਜਾਣੀਆਂ, ਤੇ ਟੋਟਲ ਸਾਨੂੰ ਕਿੱਡਾ ਪੱਲਾ ਚਾਹੀਦਾ 25 ਦਾ। ਇਹਦਾ ਮਤਲਬ ਸਾਡਾ ਮੁੱਖੜਾ 4 ਮਾਤਰਾ ਦਾ ਆਉਣਾ। ਹੁਣ ਇਹਨੂੰ ਸੋਚ ਕੇ ਦੇਖੋ, ਪਹਿਲਾਂ ਆਪਾਂ 6 ਮਾਤਰਾਵਾਂ ਛੱਡ ਦੇਣੀਆਂ, 1 2 3 4 5 6। ਉਹ ਤੋਂ ਬਾਅਦ ਆਪਾਂ 4 ਮਾਤਰਾ ਦਾ ਮੁੱਖੜਾ ਵਜਾਣਾ, 1 2 3 4। ਉਹ ਤੋਂ ਬਾਅਦ 7 ਮਾਤਰਾ ਦਾ ਸਾਡਾ ਪਹਿਲਾ ਪੱਲਾ ਹੋਣਾ। ਦੇਖੀਏ ਸਮ ਤੇ ਆਉਂਦਾ 1 2 3 4 5 6 7, ਉਹ 7 ਦਾ ਪੱਲਾ ਸਮ ਤੇ ਆ ਗਿਆ। ਸੋ ਹੁਣ ਇਸ ਤਰੀਕੇ ਨਾਲ ਤੁਸੀਂ ਕੋਈ ਵੀ ਤਿਹਾਈ ਬਣਾ ਸਕਦੇ ਆ, ਫਰਮੈਸ਼ੀ ਚੱਕਰਦਾਰ। ਕੋਈ ਐਡਾ ਮੁਸ਼ਕਲ ਕੰਮ ਨਹੀਂ ਹੈ। ਹੁਣ ਅਗਲੇ ਲੈਸਨ ਦੇ ਵਿੱਚ ਆਪਾਂ ਇਹ ਦੇਖਾਂਗੇ ਕਿ ਜੇ ਮੰਨ ਲਓ ਅਸੀਂ ਇਹਦੀ ਰਿਵਰਸ ਇੰਜੀਨੀਅਰਿੰਗ ਕਰਨੀ ਹੋਵੇ ਫੇਰ। ਹੁਣ ਜਿੱਦਾਂ ਇਹਦੇ ਵਿੱਚ ਤਾਂ ਆਪਾਂ ਇੱਦਾਂ ਕਰ ਲਿਆ ਨਾ ਕਿ ਜੇ ਪਹਿਲੇ ਜੀ ਅਸੀਂ ਪੰਜਾਂ ਬਰਤਨਾਂ 'ਚ ਲਿਆਉਣਾ, ਪਹਿਲੇ ਜੀ ਕਿ ਸਾਡਾ ਇੰਨੀ ਮਾਤਰਾ ਤੋਂ ਚੁੱਕੋ। ਜੇ ਸਾਨੂੰ ਨਾ ਤਾਂ ਇਹ ਪਤਾ ਵੀ ਆਪਾਂ ਕਿੰਨਵੀਂ ਮਾਤਰਾ ਤੋਂ ਚੁੱਕਣਾ, ਨਾ ਸਾਨੂੰ ਇਹ ਪਤਾ ਵੀ ਕਿੰਨੀਆਂ ਬਰਤਨਾਂ 'ਚ ਆਉਣਾ, ਪਰ ਸਿੱਧਾ ਹੀ ਕੋਈ ਸਾਨੂੰ ਕਹਿੰਦਾ ਜੀ ਕਿ ਮੇਰੇ ਕੋਲ ਆਹ ਤਿਹਾਈ ਹੈ। ਜਿੱਦਾਂ ਹੁਣ ਮੰਨ ਲਓ ਆਪਾਂ ਉਹੀ ਛੋਟੀ ਜਿਹੀ ਤਿਹਾਈ ਲੈਂਦੇ ਹਾਂ, ਕਿਟ ਤੱਕ ਗਦੀਗਨ ਧਾ। ਅਗਲਾ ਕਹਿੰਦਾ ਜੀ ਮੈਂ ਵਜਾਣਾ ਕਿਟ ਤੱਕ ਗਦੀਗਨ ਧਾ, ਕਿਟ ਤੱਕ ਗਦੀਗਨ ਧਾ, ਕਿਟ ਤੱਕ ਗਦੀਗਨ ਧਾ। ਇਹਦੀ ਮੈਨੂੰ ਫਰਮੈਸ਼ੀ ਚੱਕਰਦਾਰ ਬਣਾ ਕੇ ਦਿਓ। ਆਪਾਂ ਇਹ ਅਗਲੇ 'ਚ ਦੇਖਦੇ ਹਾਂ। ਇਹਨੂੰ ਸ਼ੁਰੂ ਤੋਂ ਦੇਖ ਕੇ ਵੀ ਇਹਨੂੰ ਆਪਾਂ ਰਿਵਰਸ ਇੰਜੀਨੀਅਰ ਕਿੱਦਾਂ ਕਰਨਾ।